ਬਸ ਸਾਫ ਹੋਗੀ ਮਿਸਟਰ ਬਾਸ ਮਿਸਟਰ ਤਲਵਾੜੇ ਵਾਲਾ ਪੱਟ ਤਾਂ ਤੂੰ ਗਿੱਲ ਜੱਟੀਏ ਮੁੰਡਾ ਕਿੱਲ ਜੱਟੀਏ ਬਾਰੇ ਦਿਲ ਜੱਟੀਏ ਕੰਮ ਕੋਈ ਫੇਕ ਨਹੀਂ ਪੜ ਲੈ ਇਸ਼ਾਰਾ ਨੀ ਤੂੰ ਖੱਬੀ ਅੱਖ ਦਾ ਚੋਰੀ ਚੋਰੀ ਤੱਕਦਾ ਤੇਰਾ ਟਾਈਮ ਚੱਕਦਾ ਲੈਂਦਾ ਅੱਖਾਂ ਸੇਕ ਨੀ ਉਹ ਨਰਿੰਦਰ ਨੂੰ ਮਿਲ ਕਦੀ ਟਾਈਮ ਕੱਢ ਕੇ ਹੋ ਆ ਜੀ ਪਹਿਲਾਂ ਦੱਸ ਕੇ